आवे बढ़िया। दूध पत्तरी का पूरा राउंड लगावांगे बाइक ते विद प्रॉपर वीडियो। तीन बजे तो बाद इधर अलाउड नहीं करते, बड़ी मुश्किल नाल आउण दिता है। बहुत सारे फैमिलियां जिहड़ियां नाल अपना खाना वगैरह लैके आउंदियां ने कैंपिंग लई।
ਤੂੰ ਭਲਾ ਕ੍ਰੋਸ ਕਰ ਲਿਆ ਹੈ ਬਣ ਜਾਣੀ ਸੀ ਵੀਡੀਓ ਵਿੱਚ ਹੀ। ਤੇਰੀ ਪੂਰੀ ਆਉਂਦੀ ਦੀ ਵੀਡੀਓ ਆ ਗਈ ਵਿੱਚ, ਕਢਾ ਲਈ ਮੇਰੇ ਤੋਂ ਵੀ। ਚੱਲ ਇਹ ਤਾਂ ਖਾਵਾਂਗੇ ਹੁਣੇ ਬ੍ਰੈਡ ਆਮਲੇਟ ਐਂਡ ਨਾਲ ਪੀਵਾਂਗੇ ਚਾਹ। ਅਸੀਂ ਦੂਧ ਪੱਤਰੀ ਤੋਂ ਬਾਹਰ ਆ ਗਿਆ ਹੁਣ। ਜਿਸ ਨੇ ਵੀ ਆਉਣਾ 3 ਵਜੇ ਤੋਂ ਪਹਿਲਾਂ ਆਵੇ। 3 ਵਜੇ ਤੋਂ ਬਾਅਦ ਐਂਟਰੀ ਅਲਾਉਡ ਨਹੀਂ ਹੈਗੀ। ਹੁਣ ਜਿੰਨੇ ਵੀ ਜਾ ਰਿਹਾ ਸਭ ਨੂੰ ਵਾਪਸ ਭੇਜ ਰਿਹਾ। ਇੱਥੇ ਖਾਣ ਪੀਣ ਦੇ ਸਾਰੇ ਸਟਾਲ ਲੱਗੇ ਹੋਏ, ਵੈਜ ਨੌਨ ਵੈਜ ਕੁਝ ਵੀ ਖਾ ਸਕਦੇ ਹੋ। ਇਹ ਬਾਈਕ ਹੋਏ ਪਏ ਬਹੁਤ ਜ਼ਿਆਦਾ ਗੰਦੇ। ਸੋ ਹੁਣ ਹੋਏਗੀ ਬਾਈਕ ਦੀ ਸਰਵਿਸ। ਬਣਾ ਦੇ ਬੜੀਆ।